चॉकलेट तो तुम्हें खाधी होगी पर चॉकलेट वाला गुड़ अज पहली बार बनता भी दिखावे। और कैनेडा बई ने जाना सीगा, परिवार सारा कैनेडा रहिंदा पर बई ने इत्थे ही कारोबार जिहड़ा है वह शुरू कर रहा है। मैं स्पैशल तुहाडे कोल इस करके आया भी चॉकलेट वाला गुड़ मैं अज पहली बार ही देख रहा बनता है ना। ये भाई जी अपने ना जो हम बच्चे खाते अदू ये बाजार से चॉकलेट लैके फिर तां मन दे विच आया कि आपां क्यों ना उन्हां नूं शुद्ध गुड़ यानी कि शुद्ध चॉकलेट खिलाया जाए। भाई ऐ नहीं आया माइंड भी यार कितने एक परिवार जी सारे कैनेडा बैठे ने है ना भी मैं भी कैनेडा चल जावा इतने रह के फिर गुड़ का काम शुरू कर रहा लोग की कहे क्या लोगों ने पहले टिचर मारिया। हाँ जी हाँ जी वो तो करते ही तुम्हें पता ही है जी अपने हम अभी जो गन्ना आ वो भी अपना वरतते जी यानी कि अपना सीधा खेत लिया के ताज़ा गन्ना वरती कोई यानी कि इदा नहीं कि पुराना गन्ना नहीं वरती सारा चैक करके अपना गन्ना भी आप चैक करके यानी कि पूरा बनाने गुड़ कभी है नहीं आता मन च भी यार कनेडा चल जाना सी। हाँ जी आता तो है चलो अंकल जी किवें लगता कहते कनेडा भी अपना भी लगा वै तो बाकी टब्बर भी सारा कनेडा तो दिल करता कनेडा जाने ना भाई जी की सोच सी जे काम च ना होंगे तो फिर कनेडा ही जाना सी। फिर तो जाना ही सी फिर तो तैयारी सी अपनी। सत श्री अकाल हमदर्द टीवी देख रहे दर्शकों का स्वागत है मैं हाँ सुखविंदर सिंह। जिथे एक पासे पंजाब दे नौजवान अज विदेशां नूं भी राह कत रहे ने तां उत्थे ही एक नौजवान ने कैनेडा जाण दी बजाए अपने पिंड दे विच अपने खेतां दे विच किरत करन दी सोच रखी ते अज उसने गुड़ बनाउण दा कारोबार शुरू किया। बहुत सारे गुड़ दीआं वरायटियां तुसीं खाधियां होणगीआं जिहदे विच कोई सौंफ वाला गुड़ वेच रहा है कोई गिरी वाला गुड़ वेच रहा पर इस नौजवान दे वल्लों कुछ वक्खरा करके दिखाया। इस दे वल्लों चॉकलेट वाला गुड़ तैयार किया जा रहा और जिसकी डिमांड जी है वो काफ़ी लोग भी कर रहे हैं सोशल मीडिया से। इस बई की वीडियो एक सो वायरल हुई जिस तो बाद असी भी कोशिश की है कि आखिर चॉकलेट वाला गुड़ चॉकलेट तो तुम्हें खाधी होगी पर चॉकलेट वाला गुड़ अज पहली बार बनता भी दिखावे और इसका दसागे भी तैयार करने के पिछे सोच की सी। तो बई साढ़े नाल है उन्होंने पिता जी भी साढ़े नाल है। कैनेडा बई ने जाना सीगा परिवार सारा कैनेडा रहिंदा पर बई ने इत्थे ही कारोबार जिहड़ा वो शुरू कर रहा खेती दे नाल जुड़िया होया। तां वीर जी तुसीं इधर आ जाओ तुहाडे नाल आपां दो चार मिनट लई गलबात भी करांगे तुहानूं माफ़ी चाहुंदे आ तुहानूं डिस्टर्ब भी थोड़ा जिहा कर रहे हैं। की नाम भाई तुहाडा? मेरा नाम मनवीर सिंह जी। अच्छा मनवीर सिंह जी कहिंदे कैनेडा जाणा सीगा परिवार सारा कैनेडा इत्थे रहि के खेतां दे विच अपने ही कमाद दे नाल गुड़ तैयार और वह भी वधिया क्वालिटी दे विच किवें सोच आई है? ये भाई जी अपने जिद्दां सड़क ते लगे आपां बेलने देखदे आ सारे बेलने मिलावट हुंदी आ ਆਪਾਂ ਹੁਣ ਕੀਤਾ ਸਾਫ਼ ਸੁਥਰਾ ਕੰਮ ਸ਼ੁਰੂ ਕੀਤਾ ਆਪਾਂ ਯਾਨੀ ਕਿ ਤੁਸੀਂ ਦੇਖ ਸਕਦੇ ਸਾਰੀ ਸ਼ੈੱਡ ਬਣੀ ਆ ਆਪਣੇ ਮੱਖੀ ਮੱਛਰ ਤੋਂ ਸਾਰਾ ਯਾਨੀ ਕਿ ਰਹਿ ਤਾਂ ਕੋਈ ਯਾਨੀ ਕਿ ਮਿਲਾਵਟ ਨਹੀਂ ਕੋਈ ਯਾਨੀ ਕਿ ਆ ਕੇ ਚੈੱਕ ਕਰ ਸਕਦਾ ਚੈੱਕ ਕਰਕੇ ਤਸੱਲੀ ਨਾਲ ਯਾਨੀ ਗੁੜ ਖੜ ਸਕਦਾ ਆਪਣੇ ਕੋਲ। ਕਿਹੜੀ ਕਿਹੜੀ ਵਰਾਇਟੀ ਤਿਆਰ ਕਰਦੇ ਹੋ ਗੁੜ ਦੀ? ਭਾਅ ਜੀ ਆਪਣੇ ਸੁੰਡ ਸੌਂਫ ਵਾਲਾ ਗੁੜ ਤਿਲਾਂ ਵਾਲਾ ਗੁੜ ਹੋਇਆ ਚੌਕਲੇਟ ਵਾਲਾ ਗੁੜ ਦੂਆ ਪੇਸੀ ਵਾਲਾ ਨੋਰਮਲ ਗੁੜ ਸ਼ੱਕਰ ਹਰੇਕ ਵਰਾਇਟੀ ਹੈਗੀ ਜੀ। ਅੱਛਾ ਕੁਛ ਮੈਂ ਸਪੈਸ਼ਲ ਤੁਹਾਡੇ ਕੋਲ ਇਸ ਕਰਕੇ ਆਇਆ ਵੀ ਚੌਕਲੇਟ ਵਾਲਾ ਗੁੜ ਮੈਂ ਅੱਜ ਪਹਿਲੀ ਵਾਰ ਦੇਖ ਰਿਹਾ ਬਣਦਾ ਹੈ ਨਾ ਇਹ ਕਿਵੇਂ ਆਈਡੀਆ ਆਇਆ? ਚੌਕਲੇਟ ਖਾਣ ਦੇ ਆਪ ਸ਼ੌਕੀਨ ਸੀਗੇ ਜਾਂ ਫਿਰ ਕਿਵੇਂ ਇਹਦੇ ਵਿੱਚ ਆਈਡੀਆ ਆਇਆ ਫਿਰ ਸਿੱਖਿਆ ਕਿਵੇਂ ਇਹਨੂੰ ਬਣਾਉਣਾ? ਇਹ ਭਾਅ ਜੀ ਆਪਣੇ ਨਾ ਜਿੱਦਾਂ ਹੁਣ ਬੱਚੇ ਖਾਂਦੇ ਆ ਤੂੰ ਇਹ ਬਾਜ਼ਾਰ 'ਚ ਚੌਕਲੇਟ ਲੈ ਕੇ ਫਿਰ ਤਾਂ ਮਨ ਦੇ ਵਿੱਚ ਆਇਆ ਕਿ ਆਪਾਂ ਕਿਉਂ ਨਾ ਉਹਨਾਂ ਨੂੰ ਸ਼ੁੱਧ ਗੁੜ ਯਾਨੀ ਕਿ ਸ਼ੁੱਧ ਚੌਕਲੇਟ ਖਿਲਾਇਆ ਜਾਵੇ। ਹਾਂਜੀ ਅੱਛਾ ਫਿਰ ਇਹਨੂੰ ਫਿਰ ਬਿਉਂਦ ਕਿਵੇਂ ਸਿੱਖੀ ਇਹਨੂੰ ਬਣਾਉਣ ਦੀ? ਬਿਉਂਦ ਜੀ ਇੱਦਾਂ ਹੀ ਸਿੱਖ ਲਈ ਬਸ। ਅੱਛਾ ਹਾਂਜੀ ਬਈ ਐ ਨਹੀਂ ਐ ਮਾਈਂਡ ਦੇ ਵਿੱਚ ਵੀ ਯਾਰ ਕਿੱਥੇ ਇੱਕ ਪਰਿਵਾਰ ਜੀ ਸਾਰੇ ਕੈਨੇਡਾ ਬੈਠੇ ਨੇ ਹੈ ਨਾ ਵੀ ਮੈਂ ਵੀ ਕੈਨੇਡਾ ਚਲ ਜਾਵਾਂ ਇੱਥੇ ਰਹਿ ਕੇ ਫਿਰ ਗੁੜ ਦਾ ਕੰਮ ਸ਼ੁਰੂ ਕਰ ਰਿਹਾ ਲੋਕ ਕੀ ਕਹਿਣਗੇ ਕਿਆ ਲੋਕਾਂ ਨੇ ਪਹਿਲਾਂ ਟਿਚਰਾਂ ਮਾਰੀਆਂ ਹੋਣਗੀਆਂ? ਹਾਂਜੀ ਹਾਂਜੀ ਉਹ ਤਾਂ ਕਰਦੇ ਆ ਤੁਹਾਨੂੰ ਪਤਾ ਹੀ ਆ ਜੀ ਸਾਰੇ ਇੱਦਾਂ ਹੀ ਕਰਦੇ ਹੀ ਹੁੰਦੇ ਆ। ਹਾਂਜੀ ਹੌਲੀ ਹੌਲੀ ਤੁਹਾਨੂੰ ਪਤਾ ਹੀ ਆ ਹੁਣ ਸਾਰਾ ਹੋ ਜਾਂਦਾ। ਕਿਸ ਤਰੀਕੇ ਦਾ ਭਾਅ ਜੀ ਇਹਨੂੰ ਕਿਵੇਂ ਤਿਆਰ ਕਰਦੇ ਹੋ ਕੀ ਇਹਦੇ ਵਿੱਚ ਪਾਇਆ ਜਾਂਦਾ ਕਿਸ ਤਰੀਕੇ ਦਾ ਜਿਹੜਾ ਸ਼ੁੱਧ ਗੋੜਾ ਸਾਰਾ ਯਾਨੀ ਗੋੜਾ ਬਾਕੀ ਇਹਦੇ ਵਿੱਚ ਚੌਕਲੇਟ ਪਾਉਂਦੇ ਆ ਜੀ ਆਪਾਂ ਹੋਰ ਕੋਈ ਮਿਲਾਵਟ ਨਹੀਂ ਕਰਦੇ ਆਪਾਂ। ਹਾਂਜੀ ਬਿਲਕੁਲ ਯਾਨੀ ਕਿ ਪਿਓਰ ਯਾਨੀ ਕਿ ਚੌਕਲੇਟ ਜਿਹੜਾ ਨਾ ਉਹ ਤਿਆਰ ਕਰਦੇ ਹਾਂ ਆਪਾਂ। ਅੱਛਾ ਰਿਸਪੌਂਸ ਇਹਦਾ ਕਿਵੇਂ ਆ ਜਦੋਂ ਚੌਕਲੇਟ ਦਾ ਗੁੜ ਸੁਣਦੇ ਆ ਤੇ ਬੰਦੇ ਦੇ ਮਾਈਂਡ ਦੇ ਵਿੱਚ ਕਿਤੇ ਨਾ ਕਿਤੇ ਇੱਕ ਨਵੀਂ ਚੀਜ਼ ਆਉਂਦੀ ਹੈ ਨਾ ਵੈਰਾਈਟੀ ਗੁੜ ਦੀ ਔਰ ਹੈ ਵੀ ਬੜੀਆਂ ਸੋਹਣੀਆਂ ਟੁਕੜੀਆਂ ਚੌਕਲੇਟ ਵਰਗੀਆਂ ਦੇਖਣ ਨੂੰ ਵੀ ਲੱਗਦੀਆਂ ਨੇ ਤਾਂ ਰਿਸਪੌਂਸ ਕਿੱਦਾਂ ਦਾ ਲੋਕਾਂ? ਬਹੁਤ ਵਧੀਆ ਜੀ ਬਹੁਤ ਡਿਮਾਂਡ ਆ ਚੌਕਲੇਟ ਵਾਲੇ ਗੁੜ ਦੀ ਤਾਂ। ਹਾਂਜੀ ਜਿੰਨਾ ਬਣਾ ਲਓ ਉਨਾ ਹੀ ਯਾਨੀ ਕਿ ਸ਼ਾਮ ਤੱਕ ਖਤਮ ਹੋ ਜਾਂਦਾ। ਹਾਂਜੀ ਚੌਕਲੇਟ ਵਾਲੇ ਬਹੁਤ ਡਿਮਾਂਡ ਆ ਜੀ। ਅੱਛਾ ਕਦੀ ਐਨ ਲੱਗਾ ਮਨ 'ਚ ਯਾਰ ਕਿਹੜੇ ਕਮੀ ਪੈ ਗਿਆ ਮੈਂ ਕਿ ਖੁਸ਼ ਹੋ ਇਸ ਕੰਮ ਤੋਂ? ਹਾਂਜੀ ਹਾਂਜੀ ਬਹੁਤ ਖੁਸ਼ ਹਾਂ ਜੀ ਇੱਦਾਂ ਦੀ ਕੋਈ ਦਿੱਕਤ ਨਹੀਂ ਆਪਾਂ ਨੂੰ।
जिमीदार जे खुद अपनी फसल दा ये तो हो गया भी अपनी फसल बीजी आप ही उन्हें वड्डी जा आप ही अपना ब्रांड बना के बेच रहे हो है ना तो वो लगता भी जे आप जिमीदार इस तरीके काम कर अपना ब्रांड अपने ना दे उत्ते बनाउण ते समान विकदा भी प्रॉफिट भी सीधा होगा। हाँ जी हाँ जी ये तो हैगा जी अपने सीधा सारा यानी कि अपने हुण असीं जिहड़ा गन्ना आ वह भी अपना वरतदे जी यानी कि अपना सीधा खेत लिया के ताज़ा गन्ना वरती दा ते कोई यानी कि इदा नहीं कि पुराना गन्ना नहीं वरती दा सारा चैक करके अपना गन्ना भी आप चैक करके यानी कि पूरा बनाने गुड़। अच्छा मतलब ये मशीना वगैरह तुम रखी प्रॉपर जो गन्ने की वरायटी भी चैक कर लेने है ना उसकी क्वालिटी भी चैक हो। हाँ जी हाँ जी क्वालिटी रिकवरी यानी कि चैक करके आप जो किसी तो बहरों भी लैना गन्ना पहले वही रिकवरी चैक करते हैं जी फिर लें आप कभी है नहीं आता मन च भी यार कनेडा चल जाना। हाँ जी आता तो है चलो अपने हूँ इतने वधिया अपने सारे है ना पंजाब भी रहना चाहिए बाकी सारे हूँ मेरा ब्रदर भी आ कनेडा आ सारे मेरे डैडी वीजा भी लगा आ 19 साल का लगा वीजा गए नहीं। अच्छा हाँ जी कनेडा का। अच्छा हाँ जी वह भी जाके खुश नहीं है यानी कि इतने भी जाके मेहनत करनी इतने हाँ जी उत्थे भी हाँ जी मेहनत ही करनी है जी इतने कर लो जो बहर कर लो एको गल ही है जी। हाँ जी अंकल जी किवें लगता कहिंदे कनेडा वीजा अपना भी लगा वा तो बाकी टब्बर भी सारा कनेडा तो तुहाडा नहीं दिल करदा कनेडा जाण दा अपने फिरे तुरे देखे बेलने लगे लगे फिर इधर अपनी फसल का ब्रांड बना के बेच। हाँ जी हाँ जी हाँ जी अपनी ਕਿੰਨਾ ਕੰਕਲ ਜੀ ਫਿਰ ਡੇਲੀ ਦਾ ਹੈਗਾ ਰੂਟੀਨ ਬਣਾਉਂਦੇ ਹੋ ਮਾਲ ਕਿੰਨਾ ਕੁ ਪੀੜਦੇ ਹੋ ਕਿੰਨਾ ਕੁ ਗੁੜ ਤਿਆਰ ਤਾਂ ਆਪਣੀ ਮਰਜ਼ੀ ਹੈ ਜਿੰਨਾ ਮਰਜ਼ੀ ਬਣਾ ਲਓ। ਅੱਛਾ ਜੀ ਹਾਂਜੀ ਜਿੰਨਾ ਕੁ ਵਿਕੇ ਉਹਨਾਂ ਕੁ ਵਧੀਆ ਥੋੜ੍ਹਾ ਇਹ ਸਾਡਾ ਨਵਾਂ ਨਵਾਂ ਕੰਮ ਵੀ ਹੈ ਥੋੜ੍ਹਾ ਨਾ ਅਤੇ ਇਸ ਕਰਕੇ ਨਾ ਬਾਈ ਜੀ ਕਿਵੇਂ ਇਹਦੀ ਫਿਰ ਜਿਹੜੀ ਮਾਰਕੀਟਿੰਗ ਕਿਵੇਂ ਕਰ ਰਹੇ ਹੋ ਤੁਸੀਂ ਕਿਉਂਕਿ ਸਭ ਤੋਂ ਵੱਡੀ ਤਾਂ ਮੁਸ਼ਕਲ ਜਿਹੜੀ ਕਿਸਾਨਾਂ ਨੂੰ ਆਉਂਦੀ ਹੈ ਵੀ ਆਪਣੀ ਫਸਲ ਨੂੰ ਵੇਚਣੀ ਕਿਵੇਂ ਆ ਹੈ ਨਾ ਤਾਂ ਉਹਦੀ ਵਾਸਤੇ ਕੋਈ ਵਿਉਤਮੰਦੀ ਉਹਦੀ ਵੀ ਕੀਤੀ ਹੋਈ ਹੈ ਕਿਵੇਂ ਬੈਕ ਪੈਕਿੰਗ ਦੇ ਰਹੇ ਹੋ ਕਿਵੇਂ ਅੱਗੇ ਵੇਚਣਾ ਉਹ ਉਸ ਚੀਜ਼ ਨੂੰ ਕਿਵੇਂ ਹੈਂਡਲ ਕਰਦੇ ਹੋ। ਹਾਂਜੀ ਪੈਕਿੰਗ ਲਈ ਆਪਾਂ ਭਾਅ ਜੀ ਕੀਤੇ ਆ ਡੱਬੇ ਪੈਕ ਜਾਂ ਕਿਲੋ ਕਿਲੋ ਦੇ ਸਾਰੇ ਕੀਤੇ ਆ ਆਪਾਂ ਜਾਂ ਸਾਰੇ ਆ ਆਪਣੇ ਪੈਕਿੰਗ ਕਰਕੇ ਆ ਸ਼ੱਕਰ ਵੀ ਯਾਨੀ ਕਿ ਆਪਣੇ ਪੈਕ ਕੀਤੀ ਹੋਊ ਆ। ਅੱਛਾ ਜੀ ਆ ਪੈਕਟਾਂ ਦੇ ਵਿੱਚ ਯਾਨੀ ਕਿ ਜਿਵੇਂ ਦੇਖੋ ਹਾਂਜੀ ਬਿਲਕੁਲ ਤੁਸੀਂ ਡੱਬੇ ਬਣਾ ਦਿੱਤੇ ਗਏ ਆ ਜੀ। ਹਾਂਜੀ ਹਾਂਜੀ ਜਿੱਦਾਂ ਦੁਕਾਨਾਂ ਤੋਂ ਤੁਹਾਨੂੰ ਸਮਾਨ ਮਿਲਦਾ ਉਸੇ ਤਰੀਕੇ ਦੇ ਨਾਲ ਡੱਬੇ ਅਲੱਗ ਅਲੱਗ ਵਰਾਇਟੀਜ਼ ਦੇ ਆ ਇਹ ਮੇਰੇ ਖਿਆਲ ਨਾਲ ਹੈਗਾ ਤਿਲਾਂ ਵਾਲਾ ਗੁੜ ਹੈ ਨਾ ਇਸੇ ਤਰੀਕੇ ਦੇ ਨਾਲ ਬਾਈ ਹੋਰ ਕਿਹੜੀ ਕਿਹੜੀ ਵਰਾਇਟੀ ਹੈਗੀ ਹੈ ਗੁੜ ਦੀ ਤੁਹਾਡੇ ਕੋਲ ਤਾਂ ਤੁਸੀਂ ਸਾਹਮਣੇ ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਉਹ ਵੀ ਤਸਵੀਰਾਂ ਜਿਹੜੀਆਂ ਤੁਸੀਂ ਦਿਖਾ ਦਿਓ ਜਿਵੇਂ ਇਹਦੇ ਵਿੱਚ ਤੇਲ ਵਾਲਾ ਗੁੜ ਹੈ ਆਹ ਸੁੰਡ ਅਤੇ ਸੌਂਫ ਵਾਲਾ ਗੁੜ ਹੈ। ਅੱਛਾ ਬਾਈ ਇਹ ਤਾਂ ਗੁੜ ਤਾਂ ਵੈਸੇ ਵੀ ਕਹਿੰਦੇ ਆਪਣੇ ਆਪ ਦੇ ਵਿੱਚ ਇੱਕ ਦਵਾਈ ਹੈ ਪਹਿਲਾਂ ਬਜ਼ੁਰਗ ਇਹੀ ਖਾਂਦੇ ਹੁੰਦੇ ਸੀਗੇ ਰੋਟੀ ਤੋਂ ਬਾਅਦ ਅਤੇ ਕਈ ਬਿਮਾਰੀਆਂ ਪੇਟ ਕਹਿੰਦੇ ਸਹੀ ਰਹਿੰਦਾ ਸੀਗਾ ਸੁੰਡ ਅਤੇ ਇਹਦੇ ਵਿੱਚ ਸੌਂਫ ਵਗੈਰਾ ਲਾ ਤੀ ਇਹ ਹੋਰ ਫਾਇਦੇਮੰਦ। ਹਾਂਜੀ ਸੁੰਡ ਸੌਂਫ ਅਜਵੈਣ ਮੂੰਗਫਲੀ ਸਾਰਾ ਕੁਛ ਹੀ ਹੈ ਜੀ ਇਹ ਹੁਣ ਜਿੱਦਾਂ ਟੁਕੜੀਆਂ ਤਾਂ ਬਣਾਇਆ ਆਪਾਂ ਜਿੱਦਾਂ ਹੁਣ ਪੇਸੀ ਭੁੰਨ ਕੇ ਖਾਣੀ ਆ ਉਹਦੀ ਦਿੱਕਤ ਆਉਂਦੀ ਹੈ ਬੰਦੇ ਨੂੰ ਹੁਣ ਪੇਸੀ ਆਪਣਾ ਯਾਨੀ ਕਿ ਰੋਟੀ ਤੋਂ ਬਾਅਦ ਖਾਣਾ ਆ ਉਨੀ ਟੁਕੜੀ ਲਓ ਅਤੇ ਖਾ ਲਓ ਸਹੀ ਰਹਿੰਦਾ ਹੱਥ ਨਹੀਂ ਯਾਨੀ ਕਿ ਹੁਣ ਜਿੱਦਾਂ ਇਹ ਡਿਮਾਂਡ ਆ ਉੱਦਾਂ ਨੇ ਫਿਰ ਚੱਲਣਾ ਪੈਂਦਾ। ਅੱਛਾ ਸੋਸ਼ਲ ਮੀਡੀਆ 'ਤੇ ਤੁਹਾਡਾ ਚੋਕਲੇਟ ਵਾਲਾ ਗੋੜਾ ਜਿਹੜਾ ਉਹਦੀ ਬੜੀ ਮਸ਼ਹੂਰੀ ਹੋਈ ਹੈ ਵੀਡੀਓ ਤੁਹਾਡੀ ਇੱਕ ਬੜੀ ਵਾਇਰਲ ਹੋਈ ਹੈ ਉਸ ਵੀਡੀਓ ਤੋਂ ਬਾਅਦ ਰਿਸਪੋਂਸ ਲੋਕਾਂ ਦਾ ਜਾਂ ਤੁਹਾਡੀ ਆਪਣੀ ਕਈ ਵਾਰ ਮਨ ਦੇ ਵਿੱਚ ਆ ਜਾਂਦਾ ਵੀ ਯਾਰ ਹਾਂ ਜੋ ਮੈਂ ਕੀਤਾ ਸੀ ਲੋਕ ਪਸੰਦ ਕਰ ਰਹੇ ਆ। ਹਾਂਜੀ ਹਾਂਜੀ ਉਹ ਤਾਂ ਹੈਗਾ ਜੀ ਹੁਣ ਜਿੱਦਾਂ ਮਨਜੋਤ ਨੇ ਆਪਣੇ ਵੀਡੀਓ ਪਾਈ ਸੀ ਵੀਡੀਓ ਕਰਕੇ ਯਾਨੀ ਕਿ ਹੁਣ ਆਪਾਂ ਨੂੰ ਗਾਂ ਤੋਂ ਗਾਂ ਰਿਸਪੋਂਸ ਬਹੁਤ ਮਿਲ ਰਿਹਾ ਆ ਬਹੁਤ ਵਧੀਆ ਹੋ ਰਿਹਾ ਆ। ਹਾਂਜੀ ਕਿੰਨਾ ਕੁ ਭਾਅ ਜੀ ਮਾਲ ਫਿਰ ਤਿਆਰ ਕਰਦੇ ਹੋ ਕੁਛ ਰੱਖਿਆ ਵੀ ਇੰਨਾ ਡੇਲੀ ਦਾ ਮਾਲ ਤਿਆਰ ਕਰ ਭਾਅ ਜੀ ਹਾਲੇ ਤੱਕ ਦਾ ਨਵਾਂ ਕੰਮ ਕਰਕੇ ਥੋੜ੍ਹਾ ਕਰਦੇ ਹਾਂ ਆਪਾਂ 4-5 ਕੁਇੰਟਲ ਯਾਨੀ ਕਿ ਤਿਆਰ ਕਰਦੇ ਹਾਂ ਜਿੰਨਾ ਕੁ ਸੇਲ ਹੋ ਜਾਵੇ। ਹਾਂਜੀ ਵੇਚਣ 'ਚ ਦਿੱਕਤ ਤਾਂ ਨਹੀਂ ਆ ਰਹੀ ਕੋਈ ਵੇਚਣ ਵਿਕੀ ਜਾਂਦਾ ਨਾਲ ਦੀ ਨਾਲ ਯਾਨੀ ਕਿ ਜਿੱਦਾਂ ਆਪਣੇ ਪ੍ਰਵਾਸੀਆਂ ਨੇ ਵੇਲਣੇ ਲਾਏ ਹੋ ਆ ਉਹ ਥੋੜ੍ਹੀ ਮਿਲਾਵਟ ਕਰਕੇ ਵੇਚਦੇ ਆ ਉਸ ਕਰਕੇ ਥੋੜ੍ਹੇ ਦੂਸਰੇ ਗੁੜ ਦੀ ਡਿਮਾਂਡ ਆਉਂਦੀ ਆ ਹੁਣ ਤੁਹਾਨੂੰ ਪਤਾ ਜਿਹੜੀ ਕੁਆਲਿਟੀ ਹੋਵੇ ਤਾਂ ਵਿਕਣੀ ਆ। ਹਾਂਜੀ ਕੁਆਲਿਟੀ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਨਹੀਂ ਜੀ ਕੋਈ ਨਹੀਂ। ਅੱਛਾ ਦੁਕਾਨਾਂ ਤੇ ਲਾਲਿਆਂ ਨੂੰ ਵੇਚਣ ਗਏ ਹੋਵੋਗੇ ਕੀ ਜਵਾਬ ਦਿੰਦੇ ਅੱਗੇ ਨਹੀਂ ਉਹ ਤਾਂ ਯਾਨੀ ਕਿ ਆਪਣੇ ਸਸਤਾ ਪਾਲੇ ਤੁਹਾਨੂੰ ਪਤਾ ਮਿਲਾਵਟ ਵਾਲਾ ਯਾਨੀ ਕਿ ਸਸਤਾ ਮਿਲਦਾ ਆ ਉਹ ਪਾਲਦੇ ਆ ਜੀ ਹੁਣ ਆਪਣੇ ਤੋਂ ਉਹ ਕੰਮ ਹੈ ਨਹੀਂ ਉਹ ਸਸਤਾ ਆਪਾਂ ਦੇ ਨਹੀਂ ਸਕਦੇ ਸਾਨੂੰ ਹੁਣ ਉਸ ਰੇਟ 'ਤੇ ਪੈਂਦਾ ਨਹੀਂ ਉਹ। ਹਾਂਜੀ 380 ਰੁਪਏ ਤੁਹਾਨੂੰ ਪਤਾ ਗੰਨਾ ਆ ਜੀ ਹੁਣ ਬਾਕੀ ਉੱਤੇ ਖਰਚਾ ਆ 10 ਰੁਪਏ ਦਾ ਖਰਚਾ ਆ ਜਾਂਦਾ 48 ਰੁਪਏ ਯਾਨੀ ਕਿ ਖਰਚਾ ਹੀ ਹੋ ਜਾਂਦਾ ਸਾਡਾ ਜਿਹੜਾ ਨੋਰਮਲ ਵੀ ਬਣਾਉਂਦੇ ਹਾਂ ਜਾਂ ਟੁਕੜੀ ਵਾਲੇ ਬਣਾਉਂਦੇ ਉਹਦੇ ਵਿੱਚ ਜ਼ਿਆਦਾ ਖਰਚਾ ਆ ਜਾਂਦਾ ਜੀ। ਅੱਛਾ ਬਾਈ ਜਿਵੇਂ ਕਹਿੰਦੇ ਨੇ ਗੁੜ ਵੈਸੇ ਤੁਸੀਂ ਵੀ ਬਜ਼ੁਰਗਾਂ ਤੋਂ ਸੁਣਿਆ ਹੋਊਗਾ ਤੁਸੀਂ ਵੀ ਸਿੱਖਿਆ ਹੋਊਗਾ ਕਿਤੇ ਬਜ਼ੁਰਗਾਂ ਤੋਂ ਹੈ ਨਾ ਇਹਦੇ ਗੁਣ ਵੀ ਦੱਸਦੇ ਨੇ ਵੀ ਗੁੜ ਖਾਓ ਅਤੇ ਆਹ ਚੀਜ਼ਾਂ ਠੀਕ ਹੋ ਜਾਂਦੀਆਂ ਕੋਈ ਮੋਟੇ ਮੋਟੇ ਦੱਸ ਦੋ ਚਾਰ। ਹਾਂਜੀ ਜਿੱਦਾਂ ਹੁਣ ਸ਼ੂਗਰ ਵਾਲੇ ਆਪਣੇ ਮਰੀਜ਼ ਆ ਉਹ ਆਪਣੇ ਹੁਣ ਗੁੜ ਜ਼ਿਆਦਾ ਲਾਈਕ ਕਰਦੇ ਆ ਬਾਕੀ ਹੋਰ ਤੁਹਾਨੂੰ ਪਤਾ ਹੀ ਆ ਹੁਣ ਸਾਰਾ ਗੁੜ ਤਾਂ ਸਿਹਤ ਲਈ ਵਧੀਆ ਹੀ ਆ। ਹਾਂਜੀ ਅੱਛਾ ਜਿਹੜੀ ਚੋਕਲੇਟ ਵਾਲਾ ਉਹ ਕਹਿੰਦੇ ਡਾਰਕ ਚੋਕਲੇਟ ਤੁਸੀਂ ਹੈਗੀ ਆ ਉਸ ਵਿੱਚ ਸ਼ੂਗਰ ਫਰੀ ਚੋਕਲੇਟ ਹੈਗੀ ਆ। ਹਾਂਜੀ ਹਾਂਜੀ ਸ਼ੂਗਰ ਫਰੀ ਆ ਜੀ ਕਿਉਂ ਸ਼ੂਗਰ ਤਾਂ ਹੁਣ ਆਲਰੇਡੀ ਉਹਦੇ ਵਿੱਚ ਗੰਨੇ ਵਿੱਚ ਹੈਗੀ ਆ ਆਪਣੇ ਇਸ ਕਰਕੇ ਹੁਣ ਡਾਰਕ ਫਰੀ ਆ ਯਾਨੀ ਕਿ ਤਾਂ ਉਹ ਚੋਕਲੇਟ ਯਾਨੀ ਕਿ ਨਾ
ਵਧੀਆ ਹੈ ਨਾ ਵੀ ਕੋਈ ਮਿਲਾਵਟ ਨਹੀਂ ਕਰੇ ਚੋਕਲੇਟ ਵਾਲੇ 'ਚ ਕੋਲ ਨਹੀਂ ਚੋਕਲੇਟ ਹੀ ਪਾਈਦਾ ਹੋਰ ਕੁਛ ਨਹੀਂ ਪਾਈਦਾ ਯਾਨੀ ਕਿ ਹਾਂਜੀ ਤਾਂ ਬਿਲਕੁਲ ਇਹ ਬਾਈ ਮਨਵੀਰ ਹੈ ਜਿਹਦੇ ਵੱਲੋਂ ਇਸ ਕਾਰੋਬਾਰ ਨੂੰ ਸ਼ੁਰੂ ਕੀਤਾ ਗਿਆ ਤਾਂ ਤੁਸੀਂ ਦੇਖ ਸਕਦੇ ਹੋ ਕਿ ਖੁਦ ਬਾਈ ਤੁਸੀਂ ਮਸ਼ੀਨਸ ਵੀ ਕੁਛ ਦਿਖਾ ਰਹੇ ਸੀਗੇ ਜਦੋਂ ਗੰਨਾ ਵੀ ਖੇਤ ਦੇ ਵਿੱਚੋਂ ਖਰੀਦਿਆ ਜਾਂਦਾ ਥੋੜ੍ਹਾ ਇਸ ਮਸ਼ੀਨ ਦੇ ਬਾਰੇ ਵੀ ਦੱਸ ਦਿਓ ਕੀ ਇਹਦਾ ਕੰਮ ਹੈਗਾ ਔਰ ਕਿਵੇਂ ਵਰਕਿੰਗ ਹੈਗੀ ਔਰ ਇਹ ਮਸ਼ੀਨ ਵੀ ਹੈ ਬਾਈ ਦੇ ਕੋਲ ਔਰ ਇਸ ਮਸ਼ੀਨ ਦੇ ਨਾਲ ਗੰਨੇ ਦੀ ਕੁਆਲਿਟੀ ਹੈ ਬਾਈ ਜਿਹੜੀ ਚੈੱਕ ਕਰ ਲੈਂਦੇ ਤੁਸੀਂ ਬਾਈ ਇਹਨਾਂ ਆਪਣੇ ਰਿਕਵਰੀ ਚੈੱਕ ਹੁੰਦੀ ਹੈ ਜੀ ਗੰਨੇ ਦੀ ਯਾਨੀ ਕਿ ਆਪਣਾ ਜਿਹੜਾ ਮੀਟਰ ਆ ਇਹਨਾਂ ਆਪਾਂ ਰਿਕਵਰੀ ਯਾਨੀ ਕਿ ਦੇਖ ਸਕਦੇ ਜਿਹੜਾ ਕਿੰਨੇ ਆ ਗੰਨੇ ਦੇ ਵਿੱਚ ਹਾਂਜੀ ਲਗਭਗ ਜੇ ਗੰਨੇ ਦੀ ਕੁਆਲਿਟੀ ਸਾਡੀ ਗੰਨੇ ਦੇ ਗੰਨਾ ਸਹੀ ਆ ਸਾਡਾ ਗੁੜ ਵੀ ਅੱਗੇ ਸਹੀ ਬਣੂਗਾ ਜੀ ਜੇ ਸਾਡਾ ਗੰਨਾ ਨਹੀਂ ਸਹੀ ਤਾਂ ਗੁੜ ਵੀ ਨਹੀਂ ਸਹੀ ਬਣਨਾ ਜੀ ਹਾਂਜੀ ਪਹਿਲੋਂ ਪਹਿਲੀ ਗੱਲ ਹੈ ਗੰਨਾ ਯਾਨੀ ਕਿ ਸਾਡਾ ਸਹੀ ਚਾਹੀਦਾ ਸਭ ਤੋਂ ਪਹਿਲੋਂ ਹਾਂਜੀ ਕਈ ਤਾਂ ਫਿਰ ਕਈ ਵਾਰ ਖਰਾਬ ਵੀ ਪੀੜੀ ਜਾਂਦੇ ਆ ਗੰਨੇ ਦੇ ਵਿੱਚ ਕਾਣਾ ਗੰਨਾ ਵੀ ਪੀੜੀ ਜਾਂਦੇ ਉਹ ਤਾਂ ਨੁਕਸਾਨ ਕਰੂਗਾ ਉਹ ਨੁਕਸਾਨ ਕਰਦਾ ਜੀ ਉਹਦੇ ਵਿੱਚ ਕੈਮੀਕਲ ਪਾ ਕੇ ਫਿਰ ਬਣਾਉਂਦੇ ਤੁਹਾਨੂੰ ਪਤਾ ਹੀ ਆ ਜੀ ਸਾਰਾ ਹੁਣ ਆਪਾਂ ਦੇਖਦੇ ਹਾਂ ਰੋੜਾਂ ਦੇ ਬੇਲ ਨੇ ਜਿਹੜੇ ਲੱਗੇ ਆ ਉਹ ਕੈਮੀਕਲ ਪਾ ਕੇ ਬਣਾਉਂਦੇ ਆ ਵਿੱਚ ਉਹਨਾਂ ਦਾ ਫਿਰ ਬਣੀ ਜਾਣਾ ਆ ਆਪਣਾ ਤੁਸੀਂ ਦੇਖ ਸਕਦੇ ਸਾਡੇ ਬਾਹਰ ਸਿੱਧਾ ਟਰਾਲੀ ਤੋਂ ਗੰਨਾ ਲੈ ਕੇ ਆਈਦਾ ਆਪਣੇ ਖੇਤ 'ਚੋਂ ਸਿੱਧਾ ਤਾਜ਼ਾ ਵਰਤੀ ਦਾ ਜੀ ਆਪਾਂ ਅੱਛਾ ਇੱਕ ਗੱਲ ਤਾਂ ਹੋਰ ਬਾਈ ਮੈਨੂੰ ਲੱਗਦਾ ਵੀ ਕਿਸਾਨੀ ਦੇ ਵਿੱਚ ਜੇ ਬੰਦਾ ਆਪਣੀ ਫਸਲ ਨੂੰ ਆਪ ਸਾਂਭਣ ਲੱਗ ਪਏ ਜਿਵੇਂ ਤੁਹਾਡੀ ਪਹਿਲਾਂ ਮਿਲ 'ਚ ਧੱਕੇ ਖਾਣੇ ਪੈਂਦੇ ਹੋਊਗੇ ਕਮਾ ਦੇ ਅੱਜ ਤੁਹਾਨੂੰ ਰੇਟ ਵੀ ਵਧੀਆ ਮਿਲ ਰਿਹਾ ਮੁਨਾਫਾ ਕਿੰਨਾ ਕੁ ਹੋ ਰਿਹਾ ਮਿਲ ਨਾਲੋਂ ਮਿਲ ਨਾਲੋਂ ਤਾਂ ਵਧੀਆ ਜੀ ਹਾਂਜੀ ਆਪਣਾ ਕੰਮ ਆ ਹੁਣ ਮਿਲ ਜਾਣ ਦੀ ਕੋਈ ਸਿਰਦਾ ਨਹੀਂ ਕੋਈ ਟੈਨਸ਼ਨ ਨਹੀਂ ਹੋ ਹਾਂਜੀ ਤੁਹਾਨੂੰ ਪਤਾ ਹੈ ਮਿਲਾਂ ਜੇ ਸਾਰੇ ਪਰਚੀ ਲਵੇ ਤੰਗੀ ਹੁੰਦੀ ਆ ਜੀ ਫਿਰ ਲੇਬਰ ਦੀ ਤੰਗੀ ਆ ਸਾਰੀਆਂ ਚੀਜ਼ਾਂ ਦੀ ਤੰਗੀ ਆ ਜੀ ਹੁਣ ਕੈਨੇਡਾ ਜਾਣ ਦੀ ਬਜਾਏ ਇੱਥੇ ਖੁਸ਼ ਹੋ ਫਾਦਰ ਸਾਹਿਬ ਵੀ ਕਹਿੰਦੇ ਕੈਨੇਡਾ ਜਾਣਾ ਨਹੀਂ ਭਾਵੇਂ ਵੀਜ਼ਾ ਲੱਗਾ ਹਾਂਜੀ ਹਾਂਜੀ ਇੱਥੇ ਖੁਸ਼ ਹਾਂ ਜੀ ਪੂਰੇ ਵਧੀਆ ਹੈ ਨਾ ਇਸ ਕਾਰੋਬਾਰ ਨੂੰ ਫਿਰ ਵਧੀਆ ਤਰੀਕੇ ਨਾਲ ਵਧਾਓਗੇ ਹਾਂਜੀ ਹੋਰ ਦੇਖੋ ਹੁਣ ਕਰਦੇ ਹਾਂ ਹੋਰ ਯਾਨੀ ਕਿ ਟਰਾਈ ਕਰਦੇ ਹਾਂ ਹੋਰ ਵਰਾਇਟੀਆਂ ਬਣਾਉਣ ਦੀ ਯਾਨੀ ਕਿ ਤਿਆਰ ਕਰਾਂਗੇ ਆਪਾਂ ਵੱਧ ਤੋਂ ਵੱਧ ਹੋਰ ਵੀ ਅੱਛਾ ਜ਼ਿਮੀਦਾਰਾਂ ਦੇ ਨਾਲ ਬਚਪਨ ਤੋਂ ਹੀ ਸੀਗਾ ਜਿੱਦਾਂ ਫੈਮਿਲੀ ਬੈਕਗ੍ਰਾਊਂਡ ਜ਼ਿਮੀਦਾਰ ਦੇ ਨਾਲ ਜੁੜੀ ਆ ਤੁਹਾਡਾ ਤਾਂ ਮੈਨੂੰ ਲੱਗਦਾ ਬ੍ਰਾਂਡ ਵੀ ਜ਼ਿਮੀਦਾਰਾ ਹੀ ਹੈ ਜ਼ਿਮੀਦਾਰਾ ਐਗਰੋ ਤਾਂ ਬੜੀ ਚੰਗੀ ਗੱਲ ਹੈ ਅਤੇ ਕਿਸਾਨੀ ਦੇ ਲਈ ਬਹੁਤ ਚੰਗੀ ਗੱਲ ਹੈ ਕਿ ਚੰਗਾ ਮੈਸੇਜ ਹੈ ਕਿ ਕਿਸਾਨ ਜਦੋਂ ਆਪਣੀ ਫਸਲ ਨੂੰ ਖੁਦ ਮਾਰਕੀਟਿੰਗ ਦੇ ਵਿੱਚ ਆਉਂਦੇ ਨੇ ਤਾਂ ਫਿਰ ਮੁਨਾਫਾ ਸਿੱਧੇ ਤੌਰ ਦੇ ਉੱਤੇ ਕਿਸਾਨ ਨੂੰ ਹੀ ਹੋਵੇਗਾ ਵਿਚਲਾ ਵਿਚੋਲੇ ਵਾਲਾ ਕੰਮ ਖਤਮ ਹੋ ਗਿਆ ਸਿੱਧੀ ਫਸਲ ਵੇਚੋ ਆਪਣੀ ਸਿੱਧਾ ਯਾਨੀ ਕਿ ਸਿੱਧੇ ਦੇ ਸਾਨੂੰ ਪਰ ਸਿੱਧੇ ਦੇ ਲਾਭ ਹੋਊਗਾ ਜੀ ਆਪਣੇ ਜੇ ਤੁਸੀਂ ਵਿੱਚ ਬੰਦੇ ਪਾਉਂਦੇ ਹੋ ਉਹਨੇ ਉਹਨਾਂ ਆਵੇ ਤੁਹਾਡੇ ਪਰ ਆਪਣੇ ਸਾਰਿਆਂ ਨੇ ਕਮਿਸ਼ਨ ਕੱਢਣਾ ਹੀ ਆ ਜੀ ਹਾਂਜੀ ਤਾਂ ਕਿੰਨੇ ਵਜੇ ਸ਼ੁਰੂ ਕਰ ਦਿੰਦੇ ਹੋ ਫਿਰ ਇਸ ਕੰਮ ਨੂੰ ਸਵੇਰ ਤੋਂ ਲੈ ਕੇ ਸ਼ਾਮ ਸਵੇਰੇ 5 ਵਜੇ ਸ਼ੁਰੂ ਕਰਦੇ ਜੀ ਸ਼ਾਮ ਤੋਂ 5 ਵਜੇ ਤੱਕ 12 ਘੰਟੇ 'ਚ ਲੱਗਦਾ ਇੱਦਾਂ ਹਾਂਜੀ ਉਹ ਤਾਂ ਬਾਈ ਜੀ ਕੀ ਸੋਚ ਸੀਗੀ ਜੇ ਇਹ ਕੰਮ 'ਚ ਨਾ ਹੁੰਦੇ ਤਾਂ ਫਿਰ ਕੈਨੇਡਾ ਹੀ ਜਾਣਾ ਸੀਗਾ ਫਿਰ ਤਾਂ ਜਾਣਾ ਹੀ ਸੀਗਾ ਜੀ ਫਿਰ ਤਾਂ ਤਿਆਰੀ ਸੀਗੀ ਆਪਣੇ ਜਾਣੇ ਦੀ ਪਰ ਹੁਣ ਨਹੀਂ ਜਾਣਾ ਯਾਨੀ ਕਿ ਮੈਨੂੰ ਵਧੀਆ ਲੱਗਦਾ ਇੱਥੇ ਯਾਨੀ ਕਿ ਕੰਮ ਆਪਣਾ ਹੁਣ ਆਪਣੇ ਹੱਥੀਂ ਕਰਦੇ ਹਾਂ ਸਾਰਾ ਉੱਥੇ ਕਿਸੇ ਦੇ ਯਾਨੀ ਕਿ ਗੁਲਾਮੀ ਕਰਨੀ ਪੈਂਦੀ ਤੁਹਾਨੂੰ ਪਤਾ ਹੀ ਆ ਬਾਹਰਲੇ ਮੁਲਕਾਂ ਦੇ ਵਿੱਚ ਹਾਂਜੀ ਗੁਲਾਮੀ ਨਹੀਂ ਕਰਨੀ ਹੈ ਜੇ ਸਿਰ 'ਤੇ ਦਸਤਾਰ ਸਜਾਈ ਹੈ ਫਿਰ ਉਹ ਝੁਕਣ ਨਹੀਂ ਦੇਣੀ ਹਾਂਜੀ ਨਹੀਂ ਜੀ ਨਹੀਂ ਬਿਲਕੁਲ ਚੰਗੀ ਗੱਲ ਹੈ ਕਿ ਚੰਗੀ ਸੋਚ ਹੈ ਨੌਜਵਾਨ ਵੀਰ ਦੇ ਵੱਲੋਂ ਆਪਣਾ ਕਾਰੋਬਾਰ ਸ਼ੁਰੂ ਕੀਤਾ ਗਿਆ ਔਰ ਦੇਖੋ ਕਾਮਯਾਬੀ ਜਿਹੜੀ ਹੈ ਬੇਸ਼ੱਕ ਸਮਾਂ ਲੱਗ ਜਾਏ ਪਰ ਇੱਕ ਪਹਿਲਕਦਮੀ ਇੱਕ ਪਹਿਲਾ ਕਦਮ ਪੁੱਟਣ ਦੇ ਲਈ ਇਨਸਾਨ ਨੂੰ ਹੌਸਲਾ ਚਾਹੀਦਾ ਹੁੰਦਾ ਤਾਂ ਉਸ ਹੌਸਲੇ ਨੂੰ ਹੌਸਲੇ ਦਾ ਕਦਮ ਜਿਹੜਾ ਇਸ ਵੱਲੋਂ ਪੁੱਟਿਆ ਗਿਆ ਔਰ ਇੱਕ ਨਵੀਂ ਚੀਜ਼ ਚੋਕਲੇਟ ਵਾਲਾ ਗੁੜ ਜਿਹੜਾ ਅੱਜ ਲੋਕਾਂ ਦੇ ਸਾਹਮਣੇ ਤਿਆਰ ਕਰਕੇ ਪੇਸ਼ ਕੀਤਾ ਕਹਿੰਦਾ ਬਹੁਤ ਸਾਰੇ ਲੋਕ ਮੈਨੂੰ ਸੋਸ਼ਲ ਮੀਡੀਆ 'ਤੇ ਡਿਮਾਂਡ ਵੀ ਕਰ ਰਹੇ ਨੇ ਤਾਂ ਚੰਗੀ ਕੁਆਲਿਟੀ ਚੰਗਾ ਖਾਓ ਚੰਗਾ ਪੀਓ ਤਾਂ ਜੋ ਤੁਹਾਡੀ ਸਿਹਤ ਤੰਦਰੁਸਤ ਰਹੇ ਜਿੱਥੋਂ ਵੀ ਖਾਓ ਅਸੀਂ ਨਹੀਂ ਕਹਿੰਦੇ ਇੱਥੋਂ ਲਓ ਜਾਂ ਕਿਤੇ ਲਓ ਜਿੱਥੋਂ ਵੀ ਕੋਈ ਵੀ ਚੀਜ਼ ਖਰੀਦੋ ਘੱਟੋ ਘੱਟ ਉਸਦੀ ਕੁਆਲਿਟੀ ਦੇ ਬਾਰੇ ਚੰਗੀ ਤਰ੍ਹਾਂ ਨਾਲ ਘੋਖੋ ਕਿਤੇ ਤੁਹਾਡੇ ਨਾਲ ਤੁਹਾਨੂੰ ਕੋਈ ਅਣਜਾਣੇ ਦੇ ਵਿੱਚ ਜਾਂ ਧੋਖੇ ਦੇ ਵਿੱਚ ਰੱਖ ਕੇ ਕੋਈ ਮਾੜੀ ਚੀਜ਼ ਤਾਂ ਨਹੀਂ ਦੇ ਰਿਹਾ ਜਿਹੜਾ ਤੁਹਾਡੀ ਸਿਹਤ ਦੇ ਨਾਲ ਕੋਈ ਖਿਲਵਾੜ ਤਾਂ ਨਹੀਂ ਕਰ ਰਿਹਾ ਤਾਂ ਖਾਣ ਪੀਣ ਦੀਆਂ ਚੀਜ਼ਾਂ ਨੂੰ ਜ਼ਰੂਰ ਪਰਖ ਕੇ ਖਾਓ ਫਿਲਹਾਲ ਕੈਮਰਾਮੈਨ ਰਹੀਸ਼ ਦੇ ਨਾਲ ਸੁਖਵਿੰਦਰ ਸਿੰਘ ਹਮਦਰਦ ਟੀਵੀ ਪਿੰਡ ਪਾਲਾ।